ਰਾਵਣ ਦਾ ਰੋਲ ਕਰਦੇ ਹੋਏ ਇਸ ਤਲਾਬ ਦੇ ਅੰਦਰ ਔਰ ਉਸ ਤੇ ਪਹੁੰਚੇ ਸਨ ਮੁਹੰਮਦ ਅਲੀ ਪਾਕਿਸਤਾਨ ਔਰ ਇੰਡੀਆ ਕ੍ਰਿਸਚਨ ਪਹਿਲਵਾਨ ਪਹਿਲੇ ਰਾਊਂਡ ਦੇ ਵਿੱਚ ਦੋਨੋਂ ਹੀ ਪਹਿਲਵਾਨ ਕਿਹਾ ਜਾਵੇਗਾ ਕਿ ਮੱਠਾ ਲੱਗਦੇ ਹੋ ਇੱਕ ਦੂਸਰੇ ਦੀ ਗਰਦਨ ਦੇ ਉੱਪਰ ਹੱਥ ਰੱਖ ਕੇ ਤੇ ਤਾਕਤ ਨੂੰ ਆਜ਼ਮਾਉਂਦੇ ਹੋਏ ਇਹ ਦੋਨੋਂ ਹੀ ਪਹਿਲਵਾਨ ਪਹਿਲੇ ਰਾਊਂਡ ਦੀ ਕੁਸ਼ਤੀ ਵਿੱਚ ਦਾਲਾਂ ਦੀ ਤਾਕਤ ਦੇ ਵਿੱਚ ਫੈਸਲਾ ਹੋਵੇਗਾ ਔਰ ਦੋਨੋਂ ਪਹਿਲਵਾਨ ਤਾਲਾਂ ਦੀ ਤਾਕਤ ਦੇ ਵਿੱਚ ਨੇ ਔਰ ਅਜੇ ਤੱਕ ਕਿਸੇ ਵੀ ਪਹਿਲਵਾਨ ਨੇ ਅੰਕ ਨਹੀਂ ਜਿਤਾਇਆ ਦੋਨੋਂ ਹੀ ਪਹਿਲਵਾਨ ਸਿਫਰ ਸਿਫਰ ਦੀ ਬਰਾਬਰੀ ਦੇ ਉੱਪਰ ਨੇ ਔਰ ਇੱਕ ਦੂਸਰੇ ਦੀ ਗਰਦਨ ਦੇ ਉੱਪਰ ਹੱਥ ਲੱਗ ਕੇ ਤੇ ਕਹਿਣਾ ਹੋਵੇਗਾ ਕਿ ਸਰੂ ਲੱਗਦੇ ਹੋਏ ਐਕਸ਼ਨ ਦੇ ਵਿੱਚ ਨਹੀਂ ਮੱਠਾ ਲੱਗਦੇ ਹੋਏ ਦੋਨੋਂ ਹੀ ਪਹਿਲਵਾਨ ਰੈਫਰੀ ਦਾ ਇਸ਼ਾਰਾ ਕੁਸ਼ਤੀ ਬਰਾਬਰ ਔਰ ਟਾਸ ਦੇ ਉੱਪਰ ਫੈਸਲਾ ਹੋਵੇਗਾ ਪਹਿਲੇ ਦੋ ਮਿੰਟ ਦੀ ਕੁਸ਼ਤੀ ਬਰਾਬਰ ਹੋਈ ਔਰ ਟਾਸ ਕਰਵਾਇਆ ਜਾ ਰਿਹਾ ਰੈਫਰੀ ਵੱਲੋਂ ਟਾਸ ਜਿੱਤਿਆ ਪਾਕਿਸਤਾਨ ਦੇ ਪਹਿਲਵਾਨ ਮੁਹੰਮਦ ਅਲੀ ਨੇ ਤੇ ਦੇਖਣਾ ਕਿ ਇਸਦਾ ਲਾਭ ਉਠਾ ਪਾਉਂਦਾ ਹੈ ਕਿ ਨਹੀਂ ਜਦਕਿ ਪਹਿਲੇ ਰਾਊਂਡ ਦੇ ਵਿੱਚ ਪੱਟ ਖਿੱਚਿਆ ਪੱਟ ਖਿੱਚ ਕੇ ਤੇ ਅੰਕ ਜਿਤਾਉਣ ਦੀ ਕੋਸ਼ਿਸ਼ ਦੇ ਵਿੱਚ ਕਿਉਂਕਿ ਟਾਸ ਜਿੱਤਿਆ ਸੀ ਔਰ ਟਾਸ ਦਾ ਲਾਭ ਲਿਆ ਤੇ ਉਸ ਤਰ੍ਹਾਂ ਨਾਲ ਇੱਕ ਅੰਕ ਜਿਤਾਇਆ ਤਾਂ ਕਿ ਬਰਾਬਰੀ ਤੇ ਆ ਸਕੇ ਇਸ ਰਾਊਂਡ ਦੇ ਵਿੱਚ ਤੇ ਦੋਨੋਂ ਪਹਿਲਵਾਨ ਫਿਰ ਤਿਆਰ ਲੜਨ ਦੇ ਲਈ ਖਿੱਚਣ ਦੀ ਕੋਸ਼ਿਸ਼ ਦੇ ਵਿੱਚ ਔਰ ਗਿੱਟਾ ਖਿੱਚਣ ਦੀ ਕੋਸ਼ਿਸ਼ ਦੇ ਵਿੱਚ ਬੜੀ ਫੁਰਤੀ ਦੇ ਨਾਲ ਗਿੱਟਾ ਲੱਗਣ ਦੀ ਕੋਸ਼ਿਸ਼ ਕੀਤੀ ਲੇਕਿਨ ਬੜੀ ਕਾਲੜ ਜਿਹੀ ਫੁਰਤੀ ਰੱਖਦਾ ਹੋਇਆ ਮੁਹੰਮਦ ਅਲੀ ਪਿੱਛੇ ਹਟਿਆ ਆਪਣਾ ਬਚਾਓ ਕੀਤਾ ਪਾਕਿਸਤਾਨ ਦੇ ਪਹਿਲਵਾਨ ਨੇ ਪੂਰਾ ਪਹਿਲਵਾਨ ਜੀ ਜਿੱਥੇ ਵੀ ਹੁਣ ਸਟੇਜ ਦੇ ਉੱਤੇ ਪਹੁੰਚਣ ਪੂਰਾ ਪਹਿਲਵਾਨ ਜੀ ਦੋਨੋਂ ਪਹਿਲਵਾਨ ਆਪਣੇ ਬਚਾਓ ਕਰਕੇ ਖੇਡਦੇ ਹੋਏ ਅਟੈਕਿੰਗ ਕੁਸ਼ਤੀ ਨਹੀਂ ਲੜਦਾ ਹੈ ਬਚਾਅ ਕਰਕੇ ਕੁਸ਼ਤੀ ਲੜ ਰਿਹਾ ਹੈ ਜਿਸ ਦੇ ਫਲਸਰੂਪ ਪਹਿਲੇ ਰਾਊਂਡ ਦੇ ਵਿੱਚ ਇੱਕ ਅੰਕ ਜੁਟਾਇਆ ਮੁਹੰਮਦ ਅਲੀ ਨੇ ਅੰਕ ਜੁਟਾ ਕੇ ਤੇ ਪਹਿਲਾ ਰਾਊਂਡ ਜਿੱਤਿਆ ਔਰ ਦੂਸਰੇ ਰਾਊਂਡ ਦੇ ਵਿੱਚ ਦੂਸਰੇ ਰੰਗ ਦੇ ਵਿੱਚ ਪੰਜ ਖਿੱਚਣ ਦੀ ਕੋਸ਼ਿਸ਼ ਕੀਤੀ ਹਰਦੀਪ ਨੇ ਬਹੁਤ ਫੁਰਤੀ ਦੇ ਨਾਲ ਔਰ ਪਲਟ ਕੇ ਹਮਲਾ ਕਰ ਦਿੱਤਾ ਪਾਕਿਸਤਾਨ ਦੇ ਪਹਿਲਵਾਨ ਨੇ ਔਰ ਅੰਕ ਜਿਤਾ ਲਿਆ ਅਟੈਕ ਕੀਤਾ ਸੀ ਹਰਦੀਪ ਨੇ ਲੇਕਿਨ ਕਾਊਂਟਰ ਕਰ ਦਿੱਤਾ ਉੱਪਰੋਂ ਮੁਹੰਮਦ ਅਲੀ ਨੇ ਕਾਊਂਟਰ ਅਟੈਕ ਕਰਕੇ ਤੇ ਇੱਕ ਅੰਕ ਜਿਤਾ ਲਿਆ ਮੁਹੰਮਦ ਅਲੀ ਨੇ ਮੁਹੰਮਦ ਅਲੀ ਬਹੁਤ ਸਮਝਦਾਰੀ ਨਾਲ ਲੱਗਦਾ ਹੋਇਆ ਪੱਕਾ ਲੱਗਦਾ ਹੋਇਆ ਔਰ ਦਾਓ ਬਣਾਉਂਦਾ ਉਸ ਵੇਲੇ ਜਦ ਕੇ ਦਾਓ ਮਾਰਨਾ ਔਰ ਦਾਓ ਲਾਇਆ ਸੀ ਹਰਦੀਪ ਨੇ ਪਲਟ ਕੇ ਦਾਓ ਲਾ ਦਿੱਤਾ ਮੁਹੰਮਦ ਅਲੀ ਨੇ ਜਿਸ ਕਰਕੇ ਅੰਕ ਜਿਤਾ ਲਿਆ ਦੂਸਰੇ ਰਾਊਂਡ ਦੇ ਵਿੱਚ ਤੇ ਦੂਸਰੇ ਰਾਊਂਡ ਦੇ ਵਿੱਚ ਆਪਣੀ ਲੀਡ ਨੂੰ ਬਰਕਰਾਰ ਰੱਖਦਾ ਹੋਇਆ ਮੁਹੰਮਦ ਅਲੀ ਪਾਕਿਸਤਾਨ ਦਾ ਔਰ ਜੂਸ
ਦੂਸਰੀ ਲੜਨਾ ਹੋਵੇਗਾ ਅਗਰ ਹਰਦੀਪ ਨੇ ਤੀਸਰੇ ਰਾਊਂਡ ਵਿੱਚ ਆਪਣੇ ਆਪ ਨੂੰ ਕਾਇਮ ਰੱਖਣਾ ਉਹ ਦੇਖਣਾ ਕਿ ਕੀ ਕਰਦਾ ਫਿਰ ਤੱਕ ਲੱਗਣ ਦੀ ਕੋਸ਼ਿਸ਼ ਦੇ ਵਿੱਚ ਲੇਕਿਨ ਕਮਾਦੀ ਚਿਹੜੇ ਦੀ ਵੀ ਫੁੱਟੀ ਰੱਖਦਾ ਹੋਇਆ ਮੁਹੰਮਦ ਅਲੀ ਪਿੱਛਿਆ ਰਿਹਾ ਔਰ ਆਪਣਾ ਬਚਾਅ ਕੀਤਾ ਔਰ ਫਿਰ ਦਾਅ ਲਾਉਣ ਦੀ ਕੋਸ਼ਿਸ਼ ਦੇ ਵਿੱਚ ਐਸੇ ਨੇ ਲੇਕਿਨ ਦੋਨਾਂ ਪਹਿਲਵਾਨਾਂ ਦੇ ਦੂਸਰੇ ਰਾਊਂਡ ਦੇ ਵਿੱਚ ਕਾਫੀ ਜ਼ੋਰ ਲੱਗਾ ਨੇ ਔਰ ਰੈਫਰੀ ਦਾ ਇਸ ਤੋਂ ਇਸ ਤਰ੍ਹਾਂ ਨਾਲ ਦੂਸਰੇ ਰਾਊਂਡ ਦੇ ਵਿੱਚ ਕੁਸ਼ਤੀ ਜਿੱਤੀ ਹੈ ਮੁਹੰਮਦ ਅਲੀ ਪਾਕਿਸਤਾਨ ਨੇ ਦੁਬਾਰਾ ਕਰਦੇ ਹਾਂ।